हाँ जी गुरु प्यारियो, वाहिगुरु जी का खालसा, वाहिगुरु जी की फतेह। सो स्वागत है तुहाडा यूट्यूब चैनल अते फेसबुक पेज उत्ते। सो शुरू करदे हां आपां अज दी गलबात। सो अज जिहड़ी वीडियो आपां तुहाडे लई लैके आए हां, उहदे विच आपां ने चीन दी अते भारत दी लड़ाई जिहड़ी होई सी 1962 दे विच, उदों नहिरू दी जो आकड़ भन्नी है चीन वालिआं ने उह दसांगे तुहानूं, अते नहिरू दी जो हालत होई उस समें इह सारी देखण योग सी। सो ध्यान नाल सुनना वीडियो नूं ते अग्गे इहनूं जरूर शेयर करना। सो चीन दी लड़ाई जिहड़ी 1962 दी, इहने नहिरू दा सारा अकड़ेमा कढ़ता। उह अपने आप नूं इक इंटरनैशनल लीडर समझदा सी। चीन दे प्रधानमंत्री चो एन लाई दे नाल उहने पंचशील दा समझौता कर लिया। उदों तों ही इह जिहड़ा नारा सी हिंदी चीनी भाई भाई, इह उदों ही मशहूर होया सी। सो मिसर दे नासर अते मार्शल टीटो नाल भी भरामी समझौता करके जस खटिया सी। भारत दे कौमी प्रेस ने उसनों सिर उत्ते चुकिया होया सी, पर चीनी लड़ाई दे विच ओह तीलां दे ऊंठ वांग खिलर के रह गया। सारा प्रेस चीन नूं हमलावर होण दा दोष दे रहा सी। दूजे पासे पंडित सुंदर लाल गांधीवादी ने इहदे उल्ट बयान दे मारिया। वो कहिंदा कि चीन ने पहल नहीं सी कीती, इह साडे फौजी अफसरां दा कसूर है जिन्हां ने छेड़छाड़ करके अपनियां पिकटां उहनां दे इलाके दे विच जा बणाईआं। सो असल दे विच मैक मोहन लाइन वाला समझौता अंग्रेज़ां ने कदे चीन नाल कीता सी। हिमालिया पहाड़ दी टीसी तो पाणी दी ढाल सी जिहड़ी, इह समझौते दे विच हद मन्नी गई सी। हिमालय पहाड़ के दोहीं पासी हजारां मुरब्बा मील जमीन बर्फानी होने के कारण बेकार पई सी, जिदे विच कुछ भी नहीं उगदा सी। अंग्रेजां अते चियांग सरकार तक किसी ने भी उस खाली पए इलाके नूं महत्ता नहीं दित्ती सी। दोवां देशां दीआं आबादियां वध जाण दे कारण अते युद्ध चालां दी महानता नूं मुख रखदिआं, दोवें धिरां गैर आबाद इलाका हथियाउण लई अपनियां सीमा चौंकियां अगे तो अगे वधा रहियां सन। सो चीन वाले सन जिहड़े इह बड़े हुशियार निकले। पंचशील दे समझौते दी आड़ दे विच इहनां ने नहिरू तों जो तिब्बत है उह चीन दा हिस्सा मनवा लिया। नहिरू ने दरियादली दिखाई, जां कहि लो अपनी शोहरत नूं पट्ठे पाए, पर उह तिब्बत नूं चीन दा हिस्सा मन के एक बहुत इतिहासक गलती कर बैठिया। उस तिब्बतियां नूं एक तरह चीन की गुलामी हेठ धक्कता नहिरू ने। चीन की फौज जदों तिब्बत नूं कंट्रोल करन लई पहुंची, उस तों पहला तिब्बत दा धर्म गुरु सी जिहड़ा दलाई लामा, यह दिन रात एक करके औखा सखाला पहाड़ी दरिया विच दी हिंदुस्तान पहुँच गया। वह अपना सारा धन अते सोना आदि खच्चरां उत्ते लद के लियाया सी। चीन ने उस धन उत्ते अपना हक जताया। ਤਾਂ ਭਾਰਤ ਨੇ ਪੰਚਸ਼ੀਲ ਦਾ ਸਮਝੌਤਾ ਕਰਕੇ ਚੀਨ ਦੇ ਇੱਕ ਬਾਗੀ ਨੂੰ ਪਨਾਹ ਦਿੱਤੀ ਸੀ ਅਤੇ ਇਹ ਪੰਚਸ਼ੀਲ ਸਮਝੌਤੇ ਦੀ ਖਿਲਾਫ ਵਰਜੀ ਸੀ। ਸੋ ਚੀਨ ਦਾ ਨਹਿਰੂ ਉੱਤੇ ਨਾਰਾਜ਼ ਹੋਣਾ ਕੁਦਰਤੀ ਸੀ। ਤਾਂ ਉੱਧਰ ਭਾਰਤ ਦੇ ਫੌਜੀ ਜਵਾਨਾਂ ਨੇ ਚੀਨੀਆਂ ਦੀਆਂ ਸੀਮਾ ਚੌਂਕੀਆਂ ਦੇ ਪਿਛਵਾੜੇ ਆਪਣੇ ਡੇਰੇ ਜਾ ਲਾਏ। ਇਸ ਤਰ੍ਹਾਂ ਚੀਨੀਆਂ ਦੇ ਸਾਡੇ ਇਲਾਕੇ ਵਿੱਚ ਚੌਂਕੀਆਂ ਬਣਾਉਣ ਦੀ ਖਬਰ ਹੈ ਜਿਹੜੀ, ਉਹ ਪੰਡਿਤ ਨਹਿਰੂ ਨੂੰ ਲੰਕਾ ਦੇ ਦੌਰੇ ਉੱਤੇ ਗਏ ਨੂੰ ਭੇਜੀ ਗਈ। ਉਹਨੇ ਤੱਤੇ ਤਾਂ ਕਲੰਬੋ ਤੋਂ ਹੀ ਬਿਆਨ ਦੇ ਦਿੱਤਾ। ਉਹ ਕਹਿੰਦਾ, ਮੈਨੇ ਆਪਣੇ ਜਰਨੈਲੋਂ ਕੋ ਕਹਿ ਦਿਆ ਹੈ ਚੀਨੀਓ ਕੋ ਵਹਾਂ ਸੇ ਖਦੇੜ ਦਿਆ ਜਾਏ। ਉਸਦੇ ਇਸ ਬਿਆਨ ਦੇ ਨਾਲ ਚੀਨ ਸਰਕਾਰ ਸੀ ਜਿਹੜੀ ਹੋਰ ਗੁੱਸਾ ਖਾ ਗਈ। ਇਹ ਨਹਿਰੂ ਸਾਨੂੰ ਲਾਗੀ ਦੋਗੀ ਸਮਝਦਾ ਏ, ਉਹਨੂੰ ਇੱਦਾਂ ਸੀ। ਤਾਂ ਫਿਰ ਕੀ ਸੀ, ਚੀਨ ਦੀ ਟਿੱਡੀ ਦਲ ਫੌਜ ਇੱਕਦਮ ਚੜ੍ਹ ਕੇ ਆ ਗਈ। ਭਾਰਤ ਦੀਆਂ ਫੌਜਾਂ ਨੂੰ ਭੱਜਿਆ ਰਾਹ ਨਾ ਲੱਭਾ। ਸਿੱਖ ਸੈਨਿਕ ਸੀ ਜਿਹੜੇ, ਇਹ ਲੜਦੇ ਮੋਰਚੇ ਨਹੀਂ ਛੱਡਦੇ ਸਨ। ਚੀਨੀ ਹਾਕਮਾਂ ਦਾ ਆਪਣੇ ਸੈਨਾ ਨੂੰ ਆਦੇਸ਼ ਆ ਗਿਆ ਕਿ ਜੇ ਸਿੱਖ ਹਥਿਆਰ ਨਹੀਂ ਸੁੱਟਦੇ ਤਾਂ ਉਹਨਾਂ ਦੇ ਥਾਂ ਛੱਡ ਕੇ ਪਾਸਿਆਂ ਤੋਂ ਦੀ ਅੱਗੇ ਵੱਧ ਜਾਓ। ਨਹਿਰੂ ਦਾ ਇੱਕ ਚਹੇਤਾ ਕਸ਼ਮੀਰੀ ਜਰਨੈਲ ਸੀ, ਉਹਦੀ ਬਹਾਦਰੀ ਦੇਖੋ ਤੁਸੀਂ। ਉਹ ਲੜਾਈ ਤੋਂ ਡਰਦਾ ਹੋਇਆ ਸਾਬਣ ਪੀ ਕੇ ਹਸਪਤਾਲ ਜਾ ਪਿਆ। ਤਾਂ ਅਸਲ ਵਿੱਚ ਕਸ਼ਮੀਰੀ ਪੰਡਿਤਾਂ ਨੇ ਪਹਿਲਾਂ ਕਦੇ ਲੜਾਈ ਲੜੀ ਉਹ ਨਹੀਂ ਸੀ। ਹਾਂਜੀ,
ਸੋ ਇਸ ਕਰਕੇ ਉਹ ਬਹਾਨਾ ਲਾ ਕੇ ਹਸਪਤਾਲ 'ਚ ਦਾਖਲ ਹੋ ਗਿਆ ਸਾਬਣ ਪੀ ਕੇ। ਇਹ ਹਾਲ ਸੀ ਇਹਨਾਂ ਦੇ। ਸੋ ਚੀਨ ਤੋਂ ਹਾਰ ਖਾ ਕੇ ਨਹਿਰੂ ਕਿਤੇ ਮੂੰਹ ਦੇਣ ਜੋਗਾ ਨਾ ਰਿਹਾ। ਭਾਰਤ ਦੀ ਮਦਦ ਨੂੰ ਸਭ ਤੋਂ ਪਹਿਲਾਂ ਅਮਰੀਕਾ ਜੰਗੀ ਸਮਾਨ ਲੈ ਕੇ ਬੌੜਿਆ, ਜਿਸ 'ਤੇ ਨਹਿਰੂ ਨੂੰ ਮੂੰਹ ਪਾੜ ਕੇ ਆਖਣਾ ਪਿਆ ਕਿ ਸਾਨੂੰ ਅੱਜ ਪਤਾ ਲੱਗਿਆ ਕਿ ਸਾਡਾ ਦੋਸਤ ਕੌਣ ਹੈ ਅਤੇ ਦੁਸ਼ਮਣ ਕੌਣ ਹੈ। ਨਹਿਰੂ ਚੀਨ ਅਤੇ ਰੂਸ ਨੂੰ ਆਪਣਾ ਦੋਸਤ ਸਮਝਦਾ ਸੀ, ਪਰ ਔਖੇ ਸਮੇਂ ਬੌੜੀ ਮਦਦ ਦੇ ਕਾਰਨ ਉਹਨੂੰ ਸਪੱਸ਼ਟ ਸ਼ਬਦਾਂ ਵਿੱਚ ਅਮਰੀਕਾ ਨੂੰ ਆਪਣਾ ਮਿੱਤਰ ਆਖਣਾ ਪਿਆ। ਊਂ ਉਸ ਨੂੰ ਹੁਣ ਤੱਕ ਸਾਮਰਾਜ ਕਹਿ ਕੇ ਇਹ ਭੰਡਦਾ ਰਿਹਾ ਸੀ। ਕਮਿਊਨਿਸਟਾਂ ਦਾ ਇਸ ਜੰਗ ਨਾਲ ਹਿੰਦੁਸਤਾਨ ਵਿੱਚ ਅਸਲੋਂ ਹੀ ਭੱਠਾ ਬਹਿ ਗਿਆ। ਕੰਧਾਂ ਉੱਤੇ ਆਮ ਲਿਖਿਆ ਪੜ੍ਹਿਆ ਜਾਂਦਾ ਸੀ ਕਿ ਕਮਿਊਨਿਸਟ ਕੁੱਤੋਂ ਕੋ ਮਾਰ ਦਿਓ। ਕਮਿਊਨਿਸਟਾਂ ਦਾ ਅਮਰੀਕਾ ਉੱਤੇ ਇਲਜ਼ਾਮ ਸੀ, ਅਮਰੀਕਾ ਭਾਰਤ ਨੂੰ ਚੀਨ ਵਿਰੁੱਧ ਖੜ੍ਹਾ ਕਰਨਾ ਚਾਹੁੰਦਾ ਹੈ ਤਾਂ ਜੋ ਚੀਨ ਸਾਰੇ ਏਸ਼ੀਆ ਦੇ ਵਿੱਚ ਆਪਣੀ ਲਹਿਰ ਨਾ ਫੈਲਾ ਸਕੇ। ਇਸੇ ਕਾਰਨ ਅਮਰੀਕਾ ਦੀ CIA ਨੇ ਭਾਰਤੀ ਫੌਜੀ ਜਰਨੈਲਾਂ ਨਾਲ 60-65 ਕਰਕੇ ਸਰਹੱਦੀ ਗੜਬੜ ਕਰਵਾਈ, ਜਿਹੜੀ ਵੱਡੀ ਲੜਾਈ ਵਿੱਚ ਬਦਲ ਗਈ ਸੀ। ਭਾਰਤੀ ਪ੍ਰੈਸ ਨੇ ਅਤਾ ਪਤਾ ਲਾ ਕੇ ਦੱਸਿਆ ਕਿ ਚੀਨ ਨੇ 12,000 ਮਰੱਬਾ ਮੀਲ ਰਕਬਾ ਭਾਰਤ ਦਾ ਦੱਬ ਲਿਆ। ਰੂਸੀ ਪ੍ਰਧਾਨ ਮੰਤਰੀ ਖੁਰਸਚੋਵ ਦੀ ਅਪੀਲ ਉੱਤੇ ਚੀਨੀਆਂ ਇੱਕ ਤਰਫਾ ਜੰਗਬੰਦੀ ਸ਼ੁਰੂ ਕਰ ਦਿੱਤੀ। ਚੀਨੀ ਹਿੰਦੀ ਚੀਨੀ ਭਾਈ ਭਾਈ ਇਹਦੀ ਜੰਗ ਨੇ ਨਹਿਰੂ ਨੂੰ ਅੰਦਰੋਂ ਬਾਹਰੋਂ ਬੁਰੀ ਤਰ੍ਹਾਂ ਤੋੜ ਸੁੱਟਿਆ। ਉਸ ਦੀ ਕੌਮਾਂਤਰੀ ਸ਼ੋਹਰਤ ਹਾਥੀ ਤੋਂ ਚੂਹਾ ਬਣ ਚੁੱਕੀ ਸੀ। ਚੀਨ ਨੇ ਭਾਰਤ ਦੇ ਜੰਗੀ ਕੈਦੀ ਛੱਡ ਦਿੱਤੇ, ਪਰ 90 ਇਲਾਕੇ ਵਿੱਚੋਂ ਸੂਈ ਦੇ ਨੱਕੇ ਜਿੰਨੀ ਥਾਂ ਵੀ ਵਾਪਸ ਨਾ ਕੀਤੀ। ਰੋਜੇ ਬਖਸ਼ਾਉਣ ਗਏ ਕਹਿੰਦੇ ਨਮਾਜ਼ ਗਲ ਪਵਾ ਲਿਆ। ਵਿੱਚੇ ਵਿੱਚ ਨਹਿਰੂ ਤੋਂ ਅਸਤੀਫਾ ਮੰਗਿਆ ਜਾਣ ਲੱਗਾ। ਰੱਖਿਆ ਮੰਤਰੀ ਸੀ ਜਿਹੜਾ ਕ੍ਰਿਸ਼ਨਾ ਮੈਨਨ, ਇਹਨੇ ਸਾਰਾ ਦੋਸ਼ ਆਪਣੇ ਉੱਤੇ ਲੈ ਕੇ ਅਸਤੀਫਾ ਦੇ ਦਿੱਤਾ। ਕਮਿਊਨਿਸਟ ਡਾਂਗੇ ਨੇ 1.5 ਲੱਖ ਲੋਕਾਂ ਦੀ ਰੈਲੀ ਨਹਿਰੂ ਦੇ ਹੱਕ 'ਚ ਕੀਤੀ। ਇਸ ਤਰ੍ਹਾਂ ਨਹਿਰੂ ਦੀ ਡੋਲ ਦੀ ਗੱਦੀ ਮਸਾਂ ਬਚੀ। ਉੱਧਰ ਮਹਾਰਾਸ਼ਟਰ ਦੇ ਮੁੱਖ ਮੰਤਰੀ ਚਵਾਨ ਨੂੰ ਬਹਾਦਰ ਸਮਝ ਕੇ ਤਲਵਾਰ ਭੇਟ ਕੀਤੀ ਗਈ ਅਤੇ ਨਵਾਂ ਰੱਖਿਆ ਮੰਤਰੀ ਥਾਪਿਆ ਗਿਆ। ਉਹਨੇ ਪਤੰਦਰ ਨੇ ਜੋਸ਼ ਵਿੱਚ ਆ ਕੇ ਐਲਾਨ ਕਰਤਾ ਕਿ ਮੈਂ ਉਸ ਵਕਤ ਤੱਕ ਬੰਬਈ ਵਾਪਸ ਨਹੀਂ ਆਊਂਗਾ ਜਦ ਤੱਕ ਚੀਨ 'ਤੇ ਕਬਜ਼ੇ ਵਾਲਾ ਇਲਾਕਾ ਵਾਪਸ ਨਹੀਂ ਲੈ ਲੈਂਦਾ। ਉਹ ਚਵਾਨ ਦੀ ਇਹ ਨਿਰੀ ਗਿੱਦੜ ਭਵਕੀ ਸਾਬਤ ਹੋਈ। ਭਾਰਤ ਮਾੜੇ ਕੁੱਤੇ ਵਾਂਗ ਪੂਛ ਚੱਡਿਆਂ ਵਿੱਚ ਪਾਈ ਕੇਵਲ ਦੰਦੀਆਂ ਹੀ ਕੱਢਦਾ ਰਿਹਾ। ਸੋ ਇਸ ਤਰ੍ਹਾਂ ਕਹਿ ਲਈਏ ਵੀ ਅਮਰੀਕਾ ਦੇ ਦੋਹੀ ਹੱਥੀਂ ਲੱਡੂ ਸਨ। ਉਹ ਕਮਿਊਨਿਜ਼ਮ ਦੀ ਯਲਗਾਰ ਨੂੰ ਰੋਕਣਾ ਅਤੇ ਨਹਿਰੂ ਦੇ ਲਿਬਰਲਿਜ਼ਮ ਦੀ ਫੂਕ ਵੀ ਕੱਢਣਾ ਚਾਹੁੰਦਾ ਸੀ। ਸੋ ਨਹਿਰੂ ਹਰ ਪਾਸਿਓਂ ਇੰਨਾ ਮਾਯੂਸ ਹੋਇਆ ਕਿ ਅਗਲੇ ਸਾਲ ਉਹ ਰਾਮ ਨੂੰ ਪਿਆਰਾ ਹੋ ਗਿਆ, ਜਾਣੀ ਕਿ ਛੁੱਟੀ ਹੋ ਗਈ ਉਹਦੀ, ਚੜ੍ਹਾਈ ਕਰ ਗਿਆ। ਨਹਿਰੂ ਵਾਲੀ ਗੱਦੀ ਉੱਤੇ ਹੁਣ ਲਾਲ ਬਹਾਦਰ ਸ਼ਾਸਤਰੀ ਆ ਬੈਠਾ। ਉਹਦੀ ਸਧਾਰਤਾ ਅਤੇ ਸਾਦਗੀ ਦਾ ਦੇਸ਼ ਉੱਤੇ ਚੰਗਾ ਪ੍ਰਭਾਵ ਪਿਆ ਸੀ। ਅਕਾਲੀਆਂ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਮੁੜ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ ਸਨ। ਇਸੇ ਮੁੱਦੇ ਨੂੰ ਲੈ ਕੇ ਇੱਕ ਮੀਟਿੰਗ ਅਕਾਲੀ ਦਲ ਦੇ ਦਫ਼ਤਰ ਅੰਮ੍ਰਿਤਸਰ ਜੁੜ ਬੈਠੀ। ਅਕਾਲੀ ਮੋਰਚੇ ਲਾ ਲਾ ਕੇ ਵੈਸੇ ਨਿਸਲ ਹੋ ਚੁੱਕੇ ਸਨ, ਕਿਉਂਕਿ ਕੁਰਬਾਨੀਆਂ ਦੇ ਪਹਾੜ ਖੜ੍ਹੇ ਕਰਨ ਦੇ ਬਾਵਜੂਦ ਉਹਨਾਂ ਨੂੰ ਆਪਣੇ ਰਾਜ ਲਈ ਮਾਮੂਲੀ ਟਿੱਬਾ ਵੀ ਹਾਸਲ ਨਹੀਂ ਸੀ ਹੋਇਆ। ਸੋ ਇਹ ਸੀ ਅੱਜ ਦੀ ਵੀਡੀਓ ਕਿ ਚੀਨ ਨਾਲ ਜਦੋਂ ਲੜਾਈ ਹੋਈ ਤਾਂ ਉਦੋਂ ਨਹਿਰੂ ਦੀ ਇਹ ਹਾਲਤ ਹੋਈ ਸੀ ਅਤੇ ਬੜੇ ਦਮਗਜੇ ਮਾਰਨ ਵਾਲੇ ਹਾਂ। ਸੋ ਅੰਦਰ ਕੁਛ ਨਹੀਂ ਹੈ, ਜੇ ਸਿੱਖ ਨਾ ਹੋਣ ਤਾਂ ਛੁੱਟੀ ਹੈ ਇਹਨਾਂ ਦੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਦਿਓ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।